हाँ जी, सत श्री अकाल जी, थोड़ा स्वागत है पीरू तो। पीरू दे एक शहर तो कुस्को तो। कुस्को इन्हां दे नॉर्थ दे विच है। तुसी अजकल आम बंदे ने सुने होना माचू पीचू। माचू पीचू एक दुनिया के वंडर दे विचों, सत वंडरां दे विचों एक मन्या गया। मैं उहदी जिहड़ी राजधानी है उहनू कहिंदे ने, उहदा नाम है कुस्को। कुस्को स्टेट आ, कुस्को उहदी राजधानी है। सो कुस्को दे शहर तो बोल रहा, ठीक है जी। ये कुस्को की है? कुस्को एक इन्हां दी इंका सभ्यता सी, बहुत पुरानी सभ्यता सी इस पासे दी, जिहड़ी सारे पीरू ते सारे चिली ते अर्जनटाइना ते बलीविया ते राज करदी सी। ते इत्थे दी बहुत बहुत पुरानी सभ्यता सी इंका सभ्यता। माचू पीचू भी उहदा ही इक, बाद च इन्हां ने लभिया कई सालां दे बाद, पर इस टाइम ते मैं बैठा कुस्को तो। कुस्को तो तुसीं जदों भी जिते जदों माचू पीचू नूं जाने हो, कुस्को तो होके जाने हो। किस तरीके नाल जाने हो? इत्थों डे टूर भी है, तुसीं सवेरे तड़के 4 बजे निकलते हो, रात नूं 10 बजे मुड़ के आउंदे हो, 8-10 बजे वह भी है। पर वो तुसीं थक जाने हो क्योंकि उत्थे चढ़ाई भी बहुत चढ़नी पैंदी है माचू पीचू ते, ठीक है। जां इस तों अगे एक शहर आ, इत्थों उत्थे चले जाने हो। अगे दो शहर हैं पैंदे, एक जिहड़ा माचू पीचू जिहनूं माचू पीचू ही कहिंदे ने, जां उहदा इक होर नाम उहनूं कहिंदे ने आगुआ कोरिएंटे। आगुआ हुंदा पाणी, कोरिएंटेस दा मतलब हुंदा गर्म, गर्म पानी के चश्मे निकलते हैं उतों। उत्थे तक थोड़ी ट्रेन भी चल जाती है, उत्थे तक ट्रेन जाके थोनों उत्थे ला दिंदी है। ट्रेन उत्थे जाके फिर तुसीं अगे थोनों बस लैके जाती है, बस थोनों उपर लैके जाती है माचू पीचू ते। तो वो रिटर्न टिकट हुंदी है, जब थोड़ा 4 घंटे तुसीं उत्थे रह सकते हो 4 घंटे। सब तो वड्डी गल है जब तुसीं माचू पीचू नूं जाना, जे कदे माचू पीचू की प्लैन करनी है, माचू पीचू की प्लैन हैड करो। उत्थे ये नहीं है भी जिहड़ा बंदा मर्जी माचू पीचू चल जाए। पहली गल, माचू पीचू एक बंदा 4 घंटे ही रह सकता अंदर। 4 घंटे के अंदर ना तुसी कोई खाना पी सकते हो, ना तुसी पेशाब कर सकते हो, ना तुसी कुछ होर कर सकते हो। मैं तुहानू हुण पहलां दसदा, उत्थे अंदर कोई उहदे च कोई फैसिलिटी नहीं है, क्योंकि वह उन्हां दी सेक्रेड प्लेस है। उस सेक्रेड प्लेस के विच कुछ नहीं कर देंदे, ना खाना खाण देंदे, ना कुछ होर कर देंदे। दूजा, उन्होंने पहला एडवांस बुकिंग करनी पैंदी है। एक दिन के 2900 बंदा ही जा सकता, 2900 बंदे तो एक बंदा वध नहीं जा सकता। सो जदों तुसी उन्हूं पहला बुक करा लो, और कराए भी उन्हां दी साइट ते जाके, बहुत उत्थे थोनों इंटरनेट पर जाने, बहुत थोनों दिखदी हैं भी हाँ जी आजो जी माचू पीचू की टिकट ते फलाना धमका। जिहड़ी पीरू गवर्नमेंट की टिकट आ, उन्होंने टूरिज्म की साइट आ, मैं थले पा दूंगा, वो सिर्फ वो जाके बुक करवाना। जब तुम उन्होंने बुक करा रहे, हाँ वो फीस हैगी अजक 152 कि सोल्स, 152 सोल बनते हैं मेरा ख्याल आ, भी बनते होने थोड़े $20 तो उपर, सो $22 होंगे ने US डॉलर। सो ये उन्नी उन्नी फीस है। ऑनलाइन तुम उन्होंने बुक करा दो, सारा पहुँच। हाँ वो थोड़ा सर्कट पूछे भी 1, 2, 3, 4 सर्कट, किड़े सर्कट जाना वधिया सर्कट है। देखो मैं रिसर्च की, मैं जाके उत्थे घूमया भी, फिरया भी, सारा कुछ असीं देखिया। सर्कट 1 ते 2 नूं टिक कर लिओ, इकट्ठे ही ने। सर्कट ते 1 नूं 2 उत्थों तुसीं मूवी जो भी देख सकते हो, फोटो भी देख सकते हो। सर्कट 1 ते 2 दीआं सारीआं इह फोटोआं ने सर्कट तों। सर्कट 3 ते 4 थले रहि जांदा, तुसीं उपरों सारा माचू पीचू नूं देख नहीं सकते, क्योंकि वह थले हाँ बिच थले वालियाँ देख सकते हैं। पर तुसीं जे तुहाडा कोई 1 तों 2 लिया होया, तुसीं 3 ते 4 भी देख सकते हो, तुहानूं मैं इह दस्सां, ठीक है जी। ये हैगा उहदा माचू पीचू दा। वो माचू पीचू नूं किवें जाना पैंदा? कुस्को। जदों तुसीं कुस्को आओ, कुस्को नूं आके इत्थों कुस्को तों तुहानूं बुक करवाउणी पैंदी ट्रेन ते बस बुक करवाउणी पैंदी। कुस्को तों पहलां जांदी बस, बस कित्थों जांदी? वनचुक स्टेशन तों, किसी होर पास ना जाए, बड़े स्टेशन इतने बस चले। मैं साढ़े नाल होया, मैं सानू जिहड़ा टैक्सी वाला सी वनचुक स्टेशन की बजाय दूजे पास नूं रह गया, जिथों बसा जिथे उधर नूं टैक्सियां जां बसां वगैरह जांदियां ने। एनीवे जानू साडी दूजी जिहड़ी बस असीं जाना सी ओह निकल गई, ते सानू असीं इत्थे ते 20-20 सोल दे के, जिहड़े $10 दे बराबर बने, $10-11 दे बने, ओह लै के असीं उत्थे पहुँचे। उत्थे पहुँच के हाँ अगे फिर असीं ओह ट्रेन फड़ ली, क्योंकि इतों जाती बस, बस फिर दसा वनचुक स्टेशन तो जाती है, यी एलन टंबले और समथिंग, उत्थे जाके उतों फिर ट्रेन चलती है। उत्थे पीरू रेल की है, एक इंका रेल की, उन्होंने भी पहला बुक करवा पैंता, उन्होंने पहला बुक करा लो। वो 3 किस्मों की है, एक तो बड़े डांस डूंस जो होंगे उन्होंने नेटिव दे पा के, वह $152 की है आने जाने की। तो एक हैगी घट दी है, वो $87 ना आने जाने की नहीं, सच वन वे की। एक हैगी $87 की, वो थोड़ू खाने थोड़ा जहा स्नैक देंगे ने। एक हैगी 67 57 वो थोड़ू खाने नहीं, कुछ पीने नहीं देंगे, पर थोड़ा घंटा 1.5 घंटे का सफर होंगे। हाँ हाँ, उन्होंने 1.5 घंटा सफर लगता ट्रेन, पर वह ट्रेन बड़ी सुहावनी है, वो बड़े वधिए दृश्य आले दुआले दे। ते उन्हों हमेशा जो बहना, जो उधर जाना, जो कुस्को जाना ना माचू पीचू में जाना, तो लैफ्ट साइड पर बैठे हो, ठीक है जी। जे माचू पीचू तो जो वापस आना, फिर राइट साइड पर बैठे हो, क्योंकि उधर सीन वधिया ने, उधर वो है जो बुक भी करवानी उस हिसाब ना कराए। तो
ਠੀਕ ਹੈ ਜੀ। ਇਹ ਮੈਂ ਤੁਹਾਨੂੰ ਮਾਚੂ ਪੀਚੂ ਬਾਰੇ ਦੱਸਾਂ। ਮਾਚੂ ਪੀਚੂ ਮੈਂ ਫਿਰ ਦੱਸਾਂ, ਦੁਨੀਆ ਦਾ ਇੱਕ ਵੰਡਰ ਹੈ ਅਤੇ ਇਹ ਮਾਚੂ, ਇਹ ਜਿਹੜੀ ਟੇਪ ਹੈ ਮਾਚੂ ਪੀਚੂ ਦੀ ਆ, ਪਰ ਮੈਂ ਇੱਥੇ ਬੈਠਾ ਉੱਥੇ ਕੁਸਕੋ ਤੋਂ ਜਿੱਥੋਂ ਇਹ ਸਾਰਾ ਸ਼ੁਰੂ ਕਰਿਆ ਸੀ ਉੱਥੇ ਬੈਠਾ। ਜੇ ਕੋਈ ਮਾਚੂ ਪੀਚੂ ਬਾਰੇ ਕੋਈ ਇਨਫੋਰਮੇਸ਼ਨ ਪੰਜਾਬੀ ਨੂੰ ਜਾਣਦੇ ਹੋਵੇ, ਜਾਣਨੀ ਹੋਵੇ ਤਾਂ ਤੁਸੀਂ ਮੈਨੂੰ ਥੱਲੇ ਨੋਟ ਪਾ ਸਕਦੇ ਹੋ। ਸੋ ਹੁਣ ਮੈਂ ਕੁਸਕੋ ਬੈਠਾ ਅਤੇ ਆਹ ਸਾਹਮਣੇ ਮੇਰੇ ਕਮਰੇ ਤੋਂ ਮੇਰਾ ਸਾਹਮਣੇ ਕੁਸਕੋ ਦਾ ਦ੍ਰਿਸ਼ ਹੈ ਅਤੇ ਤੁਹਾਨੂੰ ਲੱਗਦਾ ਹੋਣਾ ਬੜਾ ਵਧੀਆ, ਠੀਕ ਹੈ। ਹਾਂ ਚਲੋ, ਧੰਨਵਾਦ ਜੀ, ਇੰਜੋਏ ਕਰੋ ਮਾਚੂ ਪੀਚੂ ਨੂੰ, ਵੰਡਰ ਆਫ ਦਾ ਵਰਲਡ। ਮੈਂ ਹਰ ਬੰਦੇ ਨੂੰ ਕਹੂੰਗਾ, ਤੁਸੀਂ ਜਵਾਨ ਹੋ, ਯੰਗ ਹੋ, ਬੁੱਢੇ ਹੋ, ਕਿਸੇ ਉਮਰ ਦੇ ਹੋ, ਘੁੰਮਣ ਆਓ ਯਾਰ, ਠੀਕ ਹੈ। ਆਓ ਪੰਜਾਬੀ ਘੁੰਮਣ ਲੱਗੋ, ਜਦੋਂ ਪੱਗ ਬੰਨ ਕੇ ਤੁਸੀਂ ਫਿਰਦੇ ਹੋ ਨਾ ਜਾਂ ਤੁਸੀਂ ਲੱਗਦੇ ਹੋ ਉੱਥੇ, ਤਾਂ ਤੁਹਾਨੂੰ ਪਤਾ ਲੱਗਦਾ ਵੀ ਹਾਂ ਲੋਕ ਤੁਹਾਨੂੰ ਆ ਕੇ ਕਿਵੇਂ ਪੁੱਛਦੇ ਨੇ, ਕਿਵੇਂ ਗੱਲਾਂ ਕਰਦੇ ਹੋ ਤੁਹਾਡੇ ਨਾਲ, ਅਤੇ ਕਿਵੇਂ ਤੁਹਾਡੇ ਧਰਮ ਨੂੰ ਫੈਲਾਉਂਦੇ ਹੋ ਤੁਸੀਂ। ਤੁਸੀਂ ਮੈਂ ਸਿੰਘ ਨਹੀਂ ਹਾਂ, ਧਰਮ ਫੈਲਾਉਣ ਵਾਲਾ ਨਹੀਂ ਹਾਂ, ਮੈਂ ਉਹ ਨਹੀਂ ਹਾਂ, ਪਰ ਘੱਟੋ ਘੱਟ ਲੋਕਾਂ ਨੂੰ ਪਤਾ ਲੱਗਦਾ ਵੀ ਸਿੱਖ ਕੌਣ ਹੁੰਦੇ ਨੇ, ਪੰਜਾਬੀ ਕੌਣ ਹੈ। ਮੈਂ ਹਰ ਟੇਪ 'ਚ ਤੁਹਾਨੂੰ ਇਹੀ ਗੱਲ ਕਹਿਣਾ, ਟਰੈਵਲ ਕਰੋ। ਸਾਊਥ ਅਮੈਰੀਕਾ 'ਚ ਚੀਪ ਹੈ ਬਹੁਤ ਜ਼ਿਆਦਾ, ਤੁਹਾਡੇ ਅਮੈਰੀਕਾ ਕੈਨੇਡਾ ਦੇ ਹਿਸਾਬ ਨਾਲ, ਈਵਨ ਕਿ ਇੰਡੀਆ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਚੀਪ ਹੈ। ਤੁਸੀਂ ਜਿੰਨਾ ਇੰਜੋਏ ਇੰਡੀਆ 'ਚ ਜਿੰਨੇ ਕੁ ਪੈਸਿਆਂ ਨਾਲ ਕਰ ਸਕਦੇ ਹੋ, ਉਹਨੇ ਉਦੋਂ ਘੱਟ ਪੈਸਿਆਂ ਨੇ ਸਾਊਥ ਅਮੈਰੀਕਾ ਇੰਜੋਏ ਕਰ ਸਕਦੇ ਹੋ। ਕਦੇ ਕੰਪੇਅਰ ਕਰਕੇ ਦੇਖ ਰਹੇ ਹੋ, ਮੈਨੂੰ ਕੋਈ ਸਲਾਹ ਪੁੱਛ ਰਹੇ ਹੋ, ਮੈਂ ਤੁਹਾਨੂੰ ਫਰੀ ਆਫ ਕੋਸਟ ਦਊਂਗਾ। ਮੈਂ ਕਿਹੜਾ ਕੋਈ ਟਰੈਵਲ ਏਜੰਸੀ ਹੈ, ਕੋਈ ਹੋਰ ਆ, ਮੇਰਾ ਕੰਮ ਤਾਂ ਹੈਗਾ ਆਪ ਘੁੰਮਣਾ ਅਤੇ ਲੋਕਾਂ ਨੂੰ ਇੰਜੋਏ ਕਰਨਾ, ਲੋਕਾਂ ਨੂੰ ਆਪਦੀਆਂ ਨਜ਼ਰਾਂ ਨਾਲ ਉਹ ਪਾਠ ਦਿਖਾਉਣਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਫਿਰ ਪੀਰੂ ਦੇ ਕੁਸਕੋ ਤੋਂ। ਪਰ ਅੱਜ ਮੈਂ ਤੁਹਾਨੂੰ ਕੁਸਕੋ ਦੇ ਵਿੱਚ, ਕੁਸਕੋ ਕੀ ਹੈ ਫਿਰ ਮੈਂ ਤੁਹਾਨੂੰ ਇਹਦੇ ਵਿੱਚ ਫਿਰ ਇੱਕ ਵਾਰ ਕਰਦਾ। ਇੰਕਾ ਇਹਨਾਂ ਦੀ ਸੱਭਿਅਤਾ ਸੀ, ਉਹਦੀ ਇੱਕ ਕੈਪੀਟਲ ਸੀ ਕੁਸਕੋ। ਸੋ ਬੜਾ ਇੱਕ ਮਸ਼ਹੂਰ ਇਹਨਾਂ ਦੀ ਸੱਭਿਅਤਾ ਦਾ ਇਹ ਸ਼ਹਿਰ ਸੀ ਪੀਰੂ ਦਾ, ਅਤੇ ਜਿਹੜੀ ਪੀਰੂ ਦੀ ਸਾਰੀ ਸੱਭਿਅਤਾ ਉਹ ਇੰਕਾ ਦੇ ਫੋਰ ਬੇਸਡ ਹੈ, ਠੀਕ ਹੈ ਜੀ। ਅਤੇ ਇਹ ਇੰਕਾ ਟ੍ਰਾਈਬ ਸੀ ਇੱਕ, ਬਾਅਦ 'ਚ ਇਹ ਪੂਰੀ ਨੇਸ਼ਨ ਬਣ ਗਈ ਅਤੇ ਇਹਨੇ ਸਾਰੇ ਸਾਊਥ ਅਮੈਰੀਕਾ ਦੇ ਵਿੱਚ ਬਹੁਤ ਸਾਰੇ ਮੁਲਕਾਂ 'ਤੇ ਇਹਨੇ ਰਾਜ ਕਰਿਆ, ਉਹ ਸਾਊਥ ਪੋਲ ਤੱਕ। ਅਤੇ ਲੋਕਲ ਕੁਸਕੋ ਦੇ ਜੋ ਮਾੜਾ ਮੋਟਾ ਇਹਦਾ ਹੈਗਾ, ਹੋਰ ਮਾੜਾ ਮੋਟਾ ਨਹੀਂ, ਕਾਫੀ ਆ ਇਹਦੇ ਪੁਰਾਣੇ ਹੈਗੇ। ਇੱਥੇ ਵੀ ਇੱਕ ਗੋਲਡਨ ਟੈਂਪਲ ਸੀ ਜਿਹਦੇ ਧਰਤੀ 'ਤੇ ਵੀ ਗੋਲਡ ਸੀ ਅਤੇ ਉੱਪਰ ਵੀ ਗੋਲਡ ਸੀ, ਕੰਧਾਂ ਵੀ ਗੋਲਡ ਦੀਆਂ ਸੀ, ਸਾਰਾ ਕੁਛ ਗੋਲਡ ਦੀਆਂ ਸੀ। ਪਰ ਉਹ ਇਹਨਾਂ ਨੇ ਪੁਰਤਗੇਜ਼ੀਆਂ ਨੇ ਆ ਕੇ ਇਹਨਾਂ ਦਾ ਇੱਕ ਰਾਜਾ ਕੈਦ ਕਰ ਲਿਆ ਸੀ ਅਤੇ ਉਹਨੂੰ ਰਾਜੇ ਨੂੰ ਕੈਦ ਕਰਕੇ ਫਿਰ ਉਹ ਸਾਰਾ ਕੁਛ ਇਹਨਾਂ ਨੇ ਰਾਜੇ ਨੂੰ ਵਾਪਸ ਲੈਣ ਲਈ ਉਹ ਸਾਰਾ ਸੋਨਾ ਉਹਨਾਂ ਨੂੰ ਪੁਰਤਗੇਜ਼ੀਆਂ ਨੂੰ ਦਿੱਤਾ ਸੀ ਅਤੇ ਬਾਅਦ 'ਚ ਪੁਰਤਗੇਜ਼ੀਆਂ ਨੇ ਸੋਨਾ ਵੀ ਲੈ ਲਿਆ ਅਤੇ ਉਹ ਰਾਜੇ ਨੂੰ ਮਾਰ ਵੀ ਦਿੱਤਾ। ਅਤੇ ਫਿਰ ਵੀ ਚਲੋ ਇਹਨਾਂ ਦੀ ਸੱਭਿਅਤਾ ਚੱਲਦੀ ਰਹੀ। ਉਹ ਤੋਂ ਬਾਅਦ ਕਾਫੀ ਦੇਰ ਬਾਅਦ ਇਹਨਾਂ ਨੇ ਪੁਰਤਗੇਜ਼ੀਆਂ ਦਾ ਮੁਕਾਬਲਾ ਕੀਤਾ ਅਤੇ ਪੁਰਤਗੇਜ਼ੀਆਂ ਨੂੰ ਇਹਨਾਂ ਨੇ ਫਿਰ ਉਹਨਾਂ ਤੋਂ ਜਿੱਤ ਹਾਸਲ ਕਰ ਲਈ। ਸੋ ਇਹ ਹੈਗੀ ਕੁਸਕੋ ਦੀ ਥੋੜ੍ਹੀ ਬਹੁਤੀ ਹਿਸਟਰੀ, ਜਿੰਨੀ ਕੁ ਮੈਨੂੰ ਪਤਾ, ਜਾਂ ਤੁਸੀਂ ਰਿਸਰਚ ਕਰ ਸਕਦੇ ਹੋ, ਕੋਈ ਏਡੀ ਬੜੀ ਗੱਲ ਨਹੀਂ, ਅੱਜ ਕੱਲ੍ਹ ਸਾਰਾ ਕੁਛ ਇੰਟਰਨੈਟ 'ਤੇ ਹੈ। ਵੀ ਬਹੁਤ ਵਧੀਆ, ਜਦੋਂ ਵੀ ਆਉਂ, ਮੈਂ ਇਸ ਤੋਂ ਪਹਿਲਾਂ ਨਾ ਚਿੱਲੀ ਨੂੰ ਕਹਿੰਦਾ ਹੁੰਦਾ ਸੀ, ਭਾਵੇਂ ਚਿੱਲੀ ਮੇਰਾ ਫੋਨ ਚੱਕ ਸਨੈਚ ਕਰ ਰਿਹਾ ਸੀ, ਸਾਰਾ ਕੁਛ ਕਰ ਰਿਹਾ ਸੀ, ਮੈਂ ਫਿਰ ਵੀ ਕਹਿੰਦਾ ਸੀ ਚਿੱਲੀ ਬਹੁਤ ਵਧੀਆ। ਪਰ ਮੇਰਾ ਮਨ ਚੇਂਜ ਹੋ ਗਿਆ ਪੀਰੂ ਨੂੰ ਦੇਖ ਕੇ, ਪੀਰੂ ਦੇ ਐਡਵੈਂਚਰ ਦੇਖ ਕੇ, ਠੀਕ ਹੈ। ਇਹਦੇ ਨਾਲ ਜਾਂ ਥੋੜ੍ਹਾ ਬਹੁਤਾ ਹੋਰ ਜਿਹੜਾ ਕੁਛ ਮੈਂ ਤੁਹਾਨੂੰ ਆਲੇ ਦੁਆਲੇ ਦਿਖਾ ਸਕਦਾ, ਤੁਹਾਨੂੰ ਉਹ ਦਿਖਾਊਂਗਾ। ਕੁਸਕੋ ਤੋਂ ਜਾਣਾ ਪੈਂਦਾ, ਕੁਸਕੋ ਤੁਸੀਂ ਕਿਵੇਂ ਆ ਸਕਦੇ ਹੋ, ਕੁਸਕੋ ਤੋਂ ਜੇ ਤੁਸੀਂ ਰੀਮਾ ਪੀਰੂ ਤੋਂ ਆਓ, ਤੁਸੀਂ ਬੱਸ 'ਤੇ ਵੀ ਆ ਸਕਦੇ ਹੋ, ਜੇ ਕਿਸੇ ਨੂੰ ਇੰਜੋਏ ਕਰਨਾ, ਬੱਸਾਂ ਇਹਨਾਂ ਦੀਆਂ ਜਹਾਜ਼ਾਂ ਵਰਗੀਆਂ ਨੇ, ਸਿਰਫ ਬਾਥਰੂਮ ਥੋੜ੍ਹਾ ਜਿਹਾ ਕਈ ਵਾਰ ਉਹਨਾਂ ਜਿੰਨੇ ਬੱਸ 'ਚ ਸਵਾਰੀਆਂ ਹੁੰਦੀਆਂ ਵਰਤਦੇ ਰਹਿੰਦੇ ਨੇ, 24 ਘੰਟੇ ਦਾ, 22 ਤੋਂ 24 ਘੰਟੇ ਦਾ ਰਸਤਾ ਹੈਗਾ ਉੱਥੋਂ। ਅਤੇ ਜੇ ਤੁਸੀਂ ਬਾਈ ਏਅਰ ਆਉਣਾ, ਤੁਸੀਂ ਬਾਈ ਏਅਰ ਬੁੱਕ ਕਰਾ ਸਕਦੇ ਹੋ ਰੀਮਾ ਤੋਂ। ਇੱਥੇ ਦੀ ਜਿਹੜੀ ਟਿਕਟ ਆ ਉਹ ਡਿਪੈਂਡ ਕਰਦਾ, ਜੇ ਤੁਸੀਂ ਐਡਵਾਂਸ ਬੁੱਕ ਕਰਾਉਂਦੇ ਹੋ ਤੁਹਾਨੂੰ ਸਾਰੀ $150-$200  'ਚ ਮਿਲ ਜਾਂਦੀ ਰਿਟਰਨ, ਅਤੇ ਜੇ ਤੁਸੀਂ ਕਰਾਉਂਦੇ ਹੋ ਨੇੜੇ ਜਾ ਕੇ ਤੁਹਾਨੂੰ ਮਹਿੰਗੀ ਵੀ ਮਿਲ ਸਕਦੀ। ਪਰ ਕੋਸ਼ਿਸ਼ ਕਰਿਓ, ਜੇ ਤੁਸੀਂ ਪ੍ਰੋਗਰਾਮ ਬਣਾ ਰਿਹਾ ਤਾਂ ਪਹਿਲਾਂ ਐਡਵਾਂਸ ਬੁੱਕ ਕਰਾ ਲਿਓ, ਤਾਂ ਤੁਹਾਨੂੰ $150-$200 ਦੀ ਆਉਣ ਜਾਣ ਦੀ ਟਿਕਟ ਮਿਲ ਸਕਦੀ, ਡਿਪੈਂਡ ਕਰ ਦਿੰਦਾ ਡਿਫਰੈਂਟ ਡਿਫਰੈਂਟ ਏਅਰਲਾਈਨਾਂ 'ਤੇ। ਅਤੇ ਕੋਈ ਵੀ ਹੋਰ ਤੁਹਾਨੂੰ ਜਾਣਕਾਰੀ ਚਾਹੀਦੀ ਹੋਵੇ ਇਸ ਪਾਸੇ, ਜਦੋਂ ਮਰਜ਼ੀ ਮੈਨੂੰ ਇਨਪੁੱਟ ਕਰ ਸਕਦੇ ਹੋ, ਮੈਂ ਤੁਹਾਨੂੰ ਭੇਜ ਸਕਦਾ। ਸੋ ਇਹ ਸੀਗੀਆਂ ਮੇਰੀਆਂ 2 ਟੇਪਾਂ ਇੱਥੇ ਦੀਆਂ, ਇਸ ਨੌਰਥ ਦੀਆਂ ਕੁਸਕੋ ਵਾਲੀ ਸਾਈਡ ਦੀਆਂ। ਪਰ ਮੈਂ ਘੁੰਮਿਆ ਸਾਰਾ, ਮੈਂ ਤਾਂ ਬਲੀਬੀਆ ਤੋਂ ਬਾਈ ਰੋਡ ਆਇਆ, ਇੱਥੇ ਦੀ ਸਾਰਾ ਪੁਨਾ ਉਲੀਆਕਾ ਜਿਹਨੂੰ ਕਹਿੰਦੇ ਨੇ, ਉਹ ਸਾਰਾ ਘੁੰਮ ਘੰਮ ਕੇ ਫਿਰ ਰਿਮਾ ਗਿਆ, ਫਿਰ ਰਿਮਾ ਤੋਂ ਇੱਥੇ ਫਲਾਈ ਕਰਕੇ ਆਇਆ ਅਤੇ ਇੱਥੇ ਕ੍ਰਿਸਮਸ ਰਿਮਾ ਮਨਾਈ ਸੀ। ਅਤੇ ਜਿਹੜੀ ਕ੍ਰਿਸਮਸ ਦਾ ਡੇ ਸੀ, ਚਲੋ ਆਪਾਂ ਜਿਹੋ ਜਿਹੀ ਮਨਾਉਂਦੇ ਹਾਂ ਪੰਜਾਬੀਆਂ ਨੂੰ ਪਤਾ ਹੀ ਹੈ ਜਿਹੋ ਜਿਹੀ ਹੈ। ਅਤੇ ਨਵਾਂ ਸਾਲ ਇੱਥੇ ਮਾਚੂ ਪੀਚੂ ਮਨਾਇਆ ਉੱਪਰ ਜਾ ਕੇ, ਦੁਨੀਆ ਯਾਦ ਰੱਖਣ ਵਾਲੀ ਜਿਹੜੀ ਦੁਨੀਆ ਦੀ ਯਾਦਗਾਰ ਹੁੰਦੀ ਹੈ ਵੰਡਰ ਆਫ ਦਾ ਵਰਲਡ ਆ, ਉੱਥੇ ਮਨਾਇਆ, ਠੀਕ ਹੈ ਜੀ। ਧੰਨਵਾਦ, ਮੈਨੂੰ ਲੱਗਦਾ ਤੁਸੀਂ ਇੰਜੋਏ ਕਰੋਗੇ। ਅਤੇ ਜੇ ਤੁਹਾਨੂੰ ਕੋਈ ਵੀ ਕੁਐਸਚਨ ਹੋਵੇ ਜਾਂ ਤੁਸੀਂ ਮੈਨੂੰ ਕਿਤੇ ਸੁਜੈਸਟ ਕਰਦੇ, ਇਸ ਤੋਂ ਬਾਅਦ ਮੈਂ ਫਿਰ ਰੀਮਾ ਜਾਊਂਗਾ ਵਾਪਸ, ਰੀਮਾ ਤੋਂ ਫਿਰ ਮੈਂ ਇਕੁਆਡੋਰ ਜਾਣਾ। ਕਿਸੇ ਨੂੰ ਕੋਈ ਸੁਜੈਸ਼ਨ ਹੋਵੇ ਇਕੁਆਡੋਰ ਦੀ, ਕੋਲੰਬੀਆ ਦੀ, ਕੋਈ ਸਲਾਹ ਲੈਣੀ ਹੋਵੇ, ਕੋਈ ਦੱਸਣਾ ਹੋਵੇ, ਮੈਨੂੰ ਦੱਸ ਦਿਓ ਯਾਰ, ਜੇ ਕੋਈ ਤੁਹਾਡੀ ਨਿਗਾਹ 'ਚ ਹੋਵੇ ਵੀ ਆਹ ਚੀਜ਼ ਜ਼ਰੂਰ ਘੁੰਮੀ ਹੋਊਗਾ। ਬਾਕੀ ਮੈਂ ਫਿਰ ਦੱਸਾਂ ਵੀ ਇੱਥੇ ਜਦੋਂ ਵੀ ਹੁੰਦੇ ਹਾਂ, ਇੱਥੇ ਹਾਈ ਐਟੀਟਿਊਡ 'ਤੇ ਆ ਕੁਸਕੋ ਵੀ, ਅਤੇ ਮਾਚੂ ਪੀਚੂ ਸਾਰਾ ਕੁਛ ਇੱਥੇ ਆ। ਮੈਂ ਤੁਹਾਨੂੰ ਫਿਰ ਦਿਖਾ ਦੇਣਾ, ਇੱਥੇ ਚਾਹ ਵੀ ਹੈ ਜਿਹੜੀ ਉਹ ਕੋਕੋਆ ਲੀਵ ਦੀ ਹੈ, ਆਉਂਦੀ ਇਹਨੂੰ ਕਹਿੰਦੇ ਨੇ ਕੋਕੋਆ, ਆਹ ਆਹ ਕੋਕੋਆ
ਮੰਦਰਾਂ 'ਚ ਕੋਈ ਆਪਦੇ ਟੈਂਪਲਾਂ 'ਚ ਵੀ ਯੂਜ਼ ਕਰਦੀ ਹੈ, ਇਹਨੂੰ ਦਾਨ ਵੀ ਕਰਦੀ ਹੈ। ਅਤੇ ਬਾਕੀ ਇਹਨੂੰ ਇਹ ਵੀ ਆ ਵੀ ਇਹਦੇ ਨਾਲ ਤੁਹਾਨੂੰ ਸਾਹ ਨਹੀਂ ਚੜ੍ਹਦਾ, ਤੁਹਾਨੂੰ ਐਨਰਜੀ ਮਿਲਦੀ ਹੈ। ਇਹ ਕੁਛ ਹੈਗਾ, ਮੈਂ ਤੁਹਾਨੂੰ ਅੱਡ ਵੀ ਦਿਖਾਉਣਾ, ਕੋਕਾ ਲੀਵ ਤੁਹਾਨੂੰ ਅੱਡ ਦਿਖਾਉਣਾ, ਮੇਰੇ ਕੋਲ ਵੀ ਹੈਗੇ। ਸੋ ਆਹ ਹੁੰਦੇ ਨੇ ਕੋਕਾ ਲੀਵ, ਠੀਕ ਹੈ। ਆਹ ਕੋਕਾ ਮੈਂ ਤੁਹਾਨੂੰ ਸ਼ਾਇਦ ਕਿਸੇ ਮੂਵੀ ਦੇ ਵਿੱਚ ਰਸਤੇ 'ਚ ਵੀ ਦਿਖਾਇਆ ਹੁਣ। ਆਹ ਆਹ ਸੋ ਇਹਨੂੰ ਲੋਕ ਚੱਪਦੇ ਵੀ ਨੇ, ਇਹਨੂੰ ਤੁਸੀਂ ਚਾਹ 'ਚ ਪਾ ਕੇ ਵੀ ਪੀ ਸਕਦੇ ਹੋ, ਕੌਫੀ 'ਚ ਪਾ ਕੇ ਵੀ ਪੀ ਸਕਦੇ ਹੋ, ਅਤੇ ਤੁਸੀਂ ਗਰਮ ਪਾਣੀ 'ਚ ਪਾ ਕੇ ਇਹਦੀ ਚਾਹ ਬਣਾ ਕੇ ਵੀ ਪੀ ਸਕਦੇ ਹੋ, ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ। ਪਰ ਇਹਨੂੰ ਜ਼ਰੂਰ ਸਾਰੇ ਬੰਦੇ ਜਿੰਨੇ ਵੀ ਬਾਹਰੋਂ ਆਉਂਦੇ ਨੇ ਉਹਨਾਂ ਨੂੰ ਸਪੈਸ਼ਲੀ, ਕਿਉਂਕਿ ਅਸੀਂ ਲੋਅ ਐਟੀਟਿਊਡ ਤੋਂ ਆਉਂਦੇ ਹਾਂ, ਇੱਥੇ ਬੜਾ ਹਾਈ ਐਟੀਟਿਊਡ ਹੈ। ਉਹਦੇ ਕਰਕੇ ਆਹ ਜੇ ਤੁਸੀਂ ਬਾਈ ਚਾਂਸ ਪੱਤੇ ਵਾਲੀ ਨਹੀਂ ਤੁਹਾਨੂੰ ਮਿਲਦੀ ਕਿਸੇ ਪਾਸੇ ਮਿਲਦੀ, ਤਾਂ ਇੱਥੇ ਜਿੱਥੇ ਵੀ ਕਿਸੇ ਹੋਟਲ ਜਾਓਗੇ ਕਿਤੇ ਵੀ ਜਾਓ, ਆ ਕੋਕਾ ਮੈਟੇ ਦੀ ਕੋਕਾ ਕਹਿੰਦੇ ਨੇ ਇਹਨੂੰ, ਕੋਕਾ ਦੀ ਹੈਗੀ, ਠੀਕ ਹੈ। ਪਰ ਇਹਨੂੰ ਜ਼ਰੂਰ ਜ਼ਰੂਰ ਇਹਨੂੰ ਵਰਤਿਓ, ਜ਼ਰੂਰ ਵਰਤਿਓ, ਤੁਹਾਨੂੰ ਤੁਹਾਨੂੰ ਐਨਰਜੀ ਮਿਲਦੀ ਹੈ, ਤੁਹਾਨੂੰ ਸਾਹ ਨਹੀਂ ਚੜ੍ਹਦਾ, ਸਾਰਾ ਕੁਛ ਹੈ। ਹਾਂ ਇਹਨੂੰ ਲੈ ਕੇ ਕਿਤੇ ਅਮਰੀਕਾ ਕੈਨੇਡਾ ਜਾਂ ਕਿਤੇ ਹੋਰ ਮੁਲਕ ਨਾਲ ਚੱਲ ਜਾਇਓ, ਤੁਹਾਨੂੰ ਏਅਰਪੋਰਟ 'ਤੇ ਇੱਥੇ ਠੀਕ ਆ, ਮੈਂ ਬਲੀਵੀਆ ਤੋਂ ਲਿਆ ਸੀ, ਅਤੇ ਪਰ ਬ੍ਰਾਜ਼ੀਲ 'ਚ ਵੀ ਅਰਜਨਟੀਨਾ 'ਚ ਵੀ ਸਾਰੇ ਪਾਸੇ ਇਹਨੂੰ ਕੁਛ ਨਹੀਂ ਕਹਿੰਦੇ, ਇੱਥੇ ਨਹੀਂ ਕਹਿੰਦੇ, ਬਲੀਵੀਆ 'ਚ ਨਹੀਂ ਕਹਿੰਦੇ, ਇਕੁਆਡੋਰ 'ਚ ਨਹੀਂ ਕਹਿੰਦੇ, ਕੋਲੰਬੀਆ 'ਚ ਨਹੀਂ ਕਹਿੰਦੇ। ਪਰ ਜੇ ਇਹਨੂੰ ਤੁਸੀਂ ਲੈ ਕੇ ਸਾਊਥ ਅਮੈਰੀਕਾ 'ਚ ਚਲ ਜਾਓ ਜਾਂ ਕਿਤੇ ਹੋਰ ਚਲ ਜਾਓ, ਤਾਂ ਤੁਹਾਨੂੰ ਇਹ ਤੁਹਾਨੂੰ ਖਰਾਬ ਕਰੂਗੀ, ਫਿਰ ਇਹ ਤੁਹਾਨੂੰ ਪੁਲਿਸ ਵਾਲੇ ਇਹ ਉੱਥੇ ਇਲੀਗਲ ਹੈ, ਠੀਕ ਹੈ ਜੀ। ਇਹ ਮੇਰਾ ਕਹਿਣ ਦਾ ਸੀਗਾ, ਠੀਕ ਹੈ। ਪਰ ਜੇ ਤੁਹਾਨੂੰ ਐਂ ਲੱਗਦਾ ਵੀ ਹਾਂ ਤੁਸੀਂ ਜਾ ਕੇ ਤੁਹਾਡਾ ਡਰੱਗ ਟੈਸਟ ਵਗੈਰਾ ਹੋਣਾ, ਉਹ 'ਚ ਵੀ ਆ ਜਾਂਦੀ ਹੈ, ਸੋ ਉਹ ਵੀ ਧਿਆਨ ਰੱਖਿਓ। ਜਿਹੜੇ ਬੰਦੇ ਨੇ ਡਰੱਗ ਟੈਸਟ ਵਗੈਰਾ ਕਰਾਉਣਾ, ਕਿਤੇ ਕੋਈ ਨੌਕਰੀ ਦੇ ਜਾਂ ਕਿਤੇ ਹੋਰ, ਤੁਸੀਂ ਵੀ ਨਾ ਵਰਤਿਓ ਭਰਾਈ ਨੂੰ, ਤੁਸੀਂ ਵੀ ਨਾ ਲੈ ਕੇ ਇਹਨੂੰ ਖਾਇਓ ਇੱਥੇ, ਕਿਉਂਕਿ ਫਿਰ ਤੁਹਾਡੇ ਡਰੱਗ 'ਚ ਰਹਿਣੀ ਹੈ ਘੱਟੋ ਘੱਟ ਮਹੀਨਾ ਡੇਢ ਮਹੀਨਾ। ਚਲੋ ਫਿਰ ਆ ਇੰਜੋਏ ਸੀਨਰੀ ਕੁਸਕੋ ਤੋਂ, ਠੀਕ ਹੈ। ਸਾਹਮਣੇ ਪਹਾੜ 'ਤੇ ਉਹ ਦੇਖੋ ਕੀ ਵਾਹਿਆ ਹੋਇਆ, ਕੀ ਕੀਤਾ ਹੋਇਆ ਇਹਨਾਂ ਨੇ, ਮੀਨਾਕਾਰੀਆਂ। ਸੋ ਇਹ ਆਪਣੀ ਸੱਭਿਅਤਾ ਨੂੰ ਦਿਖਾਉਂਦੇ ਨੇ ਉਸ ਤਰੀਕੇ ਨਾਲ। ਚਲੋ ਬਾਕੀ ਹੋਰ ਕੁਸਕੋ ਦਾ ਤੁਹਾਨੂੰ ਥੋੜ੍ਹਾ ਬਹੁਤਾ ਏਰੀਆ ਦਿਖਾਊਂਗਾ, ਇਹ ਤਾਂ ਵਿੰਡੋ ਸੀ ਮੇਰੇ ਹੋਟਲ ਦੀ ਵਿੰਡੋ ਦਾ, ਹੋਟਲ ਦਾ ਉਹ ਤੋਂ ਉਹ ਸੀ ਉਹ ਸਾਰਾ ਕੁਸਕੋ ਹੀ ਕੁਸਕੋ ਉੱਧਰ, ਇਹ ਆਲੇ ਦੁਆਲੇ ਪਹਾੜ ਹੈ, ਥੱਲੇ ਵਿੱਚ ਵੈਲੀ ਜੀ ਟਾਈਪ ਦਾ ਹੈਗਾ। ਚਲੋ ਧੰਨਵਾਦ ਜੀ, ਫਿਰ ਅਗਲੀ ਟੇਪ 'ਚ ਮਿਲਾਂਗੇ, ਠੀਕ ਹੈ। ਇਹਨੂੰ ਇੰਜੋਏ ਕਰਿਓ, ਕੋਕੋ ਦਾ ਧਿਆਨ ਰੱਖਿਓ, ਹਾਂ ਚਾਹੀਦਾ ਜ਼ਰੂਰ ਆ ਕੋਕਾ, ਪਰ ਮੈਂ ਜਿਹੜੀਆਂ ਨਾਲ ਸ਼ਰਤਾਂ ਰੱਖੀਆਂ ਉਹ ਉਹਦਾ ਦਾ ਵੀ ਧਿਆਨ ਰੱਖਿਓ। ਚਲੋ ਮੈਂ ਤਾਂ ਬੁੜਾ ਆਦਮੀ ਹਾਂ, ਮੈਂ ਤਾਂ ਕਿਤੇ ਹੁਣ ਟੈਸਟ ਨਹੀਂ ਕਰਾਉਣੇ, ਪਰ ਤੁਹਾਨੂੰ ਜਦੋਂ ਟੈਸਟਾਂ ਟੁਸਟਾਂ ਦੀ ਲੋੜ ਪੈ ਜਾਵੇ ਤਾਂ ਵਿੱਚ ਆ ਜੂਗਾ ਇਹ। ਸੋ ਤੁਹਾਡਾ ਸਵਾਗਤ ਹੈ ਜੀ ਇੰਕਾ ਦੀ ਕੈਪੀਟਲ ਤੋਂ। ਇੰਕਾ ਦਾ ਆਹ ਸੀਗਾ ਕੁਸਕੋ ਦਾ, ਜਿਹੜਾ ਇੰਕਾ ਦੀ ਕੈਪੀਟਲ ਸੀ, ਉਹ ਬਾਹਰਲੇ ਪਾਸੇ ਦੇਖਦਾ, ਇਹਦੇ ਅੰਦਰਲੇ ਪਾਸਿਓਂ ਮਿਊਜ਼ੀਅਮ ਬਣਿਆ ਹੋਇਆ, ਹੁਣ ਉਹਦੇ ਅੰਦਰਲੇ ਪਾਸੇ ਆਇਆ। ਉਹ ਆਹ ਸੀਗਾ ਇਹਨਾਂ ਦੀਆਂ ਚੀਜ਼ਾਂ ਦੀਆਂ ਸੀਗੀਆਂ ਤੁਹਾਨੂੰ, ਪਤਾ ਹੀ ਹੁਣ ਕੀ ਦੇਖਦੇ ਹਾਂ। ਉਸ ਜ਼ਮਾਨੇ ਦੇ ਇਹਨਾਂ ਦੇ ਆਰਟੀਫੈਕਟਸ ਆ, ਇਹ ਕਹਿੰਦਾ ਸਟੋਨ ਦੇ ਪੀਸਿਸ ਨੇ, ਪੀਸਿਸ ਆਫ ਵੇਰੀਅਸ ਕੰਸਟਰਕਸ਼ਨ ਹੈਗੀਆਂ, ਟਿੰਕਲਸ ਸਟੋਨ ਚ ਹਾਈਐਸਟ ਟੈਕਨੀਕਲ ਟੈਕਨੋਲੋਜੀਕਲ ਕੁਆਲਿਟੀ, ਉਹ ਕਹਿੰਦੇ ਵੀ ਉਹਨਾਂ ਦੇ ਜ਼ਮਾਨੇ 'ਚ ਬਹੁਤ ਟੈਕਨੋਲੋਜੀ ਨਾਲ ਇਹ ਬਣਾਏ ਹੋਏ ਸੀ। ਇਹ ਇਹ ਤਾਂ ਤੁਹਾਨੂੰ ਇਹ ਕੋਈ ਕੰਮ ਦਿੰਦੇ ਹੋਣ ਅੱਡ ਅੱਡ, ਠੀਕ ਹੈ। ਛੱਤੇ ਹੋ ਗਈ ਸੀ, ਹੁਣ ਤਾਂ ਛੱਤ ਬਦਲ ਗਈ, ਹੁਣ ਤਾਂ ਉਹੋ ਜਿਹੀ ਪਾਤੀ, ਉਦੋਂ ਛੱਤ ਉਹੋ ਜਿਹੀ ਸੀ ਜਿਹੜੀ ਉਹਦੇ ਵਰਗੀ ਸੀ। ਸੋ ਇਹ ਗੋਲਡ ਜਿਹੜਾ ਇਹ ਪੈਲਸ ਆ ਨਾ, ਇਹ ਸਾਰਾ ਗੋਲਡ ਦਾ ਬਣਿਆ ਸੀ, ਇਹਦੀਆਂ ਕੰਧਾਂ 'ਤੇ ਵੀ ਗੋਲਡ ਲੱਗਿਆ ਸੀ, ਹੋਰ ਪਾਸੇ ਵੀ ਸਾਰੇ ਪਾਸੇ ਗੋਲਡ ਹੀ ਗੋਲਡ ਸੀ। ਸੋ ਆਹ ਸੀਗੇ ਇਹਨਾਂ ਦੇ ਪੁਰਾਣੇ ਬੰਦੇ, ਠੀਕ ਹੈ। ਸੋ ਆਹ ਉਹਦੇ ਸੈਂਟਰ 'ਚੋਂ ਜੀ, ਠੀਕ ਹੈ। ਸੋ ਕਿਸੇ ਜ਼ਮਾਨੇ ਸੀ, ਦੇਖੋ ਮੈਂ ਦੱਸਦਾ ਵੀ ਇਹ ਸਾਰਾ ਗੋਲਡ ਦਾ ਬਣਿਆ ਸੀ, ਇਹਦੀਆਂ ਆਪਾਂ ਫਰਸ਼ ਵੀ ਗੋਲਡ ਦੇ ਸੀ, ਕੰਧਾਂ ਵੀ ਗੋਲਡ ਦੀਆਂ ਸੀ, ਗੋਲਡ ਨਾਲ ਸਾਰਾ ਹੋਇਆ ਸੀ, ਤਾਂ ਹੀ ਇਹਨੂੰ ਗੋਲਡਨ ਟੈਂਪਲ ਕਹਿੰਦੇ ਸੀ। ਪਰ ਜਦੋਂ ਫਿਰ ਇਹਨਾਂ ਦਾ ਰਾਜਾ ਚੋਰੀ ਹੋ ਗਿਆ, ਇਹਨਾਂ ਚੋਰੀ ਨਹੀਂ ਹੋ ਗਿਆ, ਕਿਡਨੈਪ ਕਰ ਲਿਆ, ਠੀਕ ਹੈ, ਪੁਰਤਗੇਜ਼ੀਆਂ ਨੇ। ਫਿਰ ਪੁਰਤਗੇਜ਼ੀ ਕਹਿੰਦੇ ਵੀ ਸਾਨੂੰ ਸਾਰਾ ਉਹ ਸੋਨਾ ਲਿਆ ਕੇ ਦਿਓ, ਇਹਨਾਂ ਨੇ ਫਿਰ ਵੀ ਚੰਗਾ ਕਰਿਆ, ਇਹਨਾਂ ਨੇ ਫਿਰ ਸਾਰਾ ਦੇੜਿਆ, ਸਾਰਾ ਦੇੜ ਕੇ ਪੂਰਾ ਜਿੰਨਾ ਵੀ ਸੋਨਾ ਸੀ ਸਾਰਾ ਸੋਨਾ ਲਾਇਆ, ਸੋਨਾ ਲਾ ਕੇ ਫਿਰ ਉਹਨੂੰ ਦਿੱਤਾ। ਪਰ ਇਹਨਾਂ ਦੀ ਵਿਚਾਰਿਆਂ ਦੀ ਮਾੜੀ ਦਸ਼ਾ ਇਹ ਹੋਈ, ਇਹਨਾਂ ਤੋਂ ਸੋਨਾ ਵੀ ਲੈ ਲਿਆ ਪੁਰਤਗੇਜ਼ੀਆਂ ਨੇ, ਸਾਰਾ ਕੁਝ ਕਰ ਰਿਹਾ, ਅਤੇ ਨਾਲੇ ਇੰਕਾ ਨਾਲੇ ਫਿਰ ਇਹਨਾਂ ਦਾ ਰਾਜਾ ਵੀ ਮਾਰਤਾ। ਸੋ ਇਹ ਇਹਨਾਂ ਦੀ ਹਿਸਟਰੀ ਆ ਵਿਚਾਰਿਆਂ ਦੀ ਇੱਥੇ ਦੀ, ਇਸ ਮਹਿਲ ਦੀ। ਸੋ ਇਹਨਾਂ ਦਾ ਸੈਂਟਰ ਦਾ ਮਹਿਲ ਸੀ ਇੰਕਾ ਦਾ ਉਸ ਟਾਈਮ 'ਤੇ, ਇਹਨਾਂ ਦੀ ਸੱਭਿਅਤਾ। ਸੋਹਣਾ ਇੱਥੇ ਫੋਟੋਆਂ ਲੱਗੀਆਂ ਗਈਆਂ, ਹੁਣ ਕੁਛ ਕ੍ਰਿਸਚੀਅਨਾਂ ਨੇ ਆਪ ਦੀ ਲਾਈਆਂ, ਕਿਉਂਕਿ ਕ੍ਰਿਸਚੀਅਨ ਪੁਰਤਗੇਜ਼ੀ ਸੀ ਜਿਹੜੇ ਉਹ ਕ੍ਰਿਸਚੀਅਨ ਸੀ, ਅਤੇ ਇੰਕਾ ਨੂੰ ਉਹ ਕਹਿੰਦੇ ਸੀ ਵੀ ਨਹੀਂ ਇਹ ਹੋਰ ਗਾਡ ਨੂੰ ਮੰਨਦੇ ਨੇ, ਤਾਂ ਕਰਕੇ ਅਸੀਂ ਇਹਨਾਂ ਨੂੰ ਉਹ ਨਹੀਂ ਕਰਦੇ। ਸੋ ਆਹ ਸੀ ਇਹਦੇ ਪੁਰਾਣਾ ਵਿਚਾਲੇ, ਇਹਦਾ ਖੂਹ ਸੀ,
ਜਿਵੇਂ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ ਵੀ ਖੂਹ ਖੂਹ ਰੱਖਦੇ ਹੁੰਦੇ ਸੀ ਹਰ ਚੀਜ਼ ਲੱਕ ਗੁੱਡ ਲੱਕ ਨੂੰ ਸਮਝਦੇ ਸੀ ਗੁੱਡ ਲੱਕ ਠੀਕ ਹੈ ਇਹ ਸੋ ਇਹਨਾਂ ਨੇ ਉੱਪਰ ਸੈਕਿੰਡ ਫਲੋਰ 'ਤੇ ਇੱਕ ਆਰਟ ਗੈਲਰੀ ਬਣਾਈ ਹੋਈ ਠੀਕ ਹੈ ਆਹ ਪਤਾ ਨਹੀਂ ਕੀ ਮੀਨਿੰਗ ਹੈ ਇੰਕਾ ਜਿਹੜੇ ਬੱਚੇ ਹੁੰਦੇ ਸੀ ਉਹਨਾਂ ਦੀਆਂ ਫੋਟੋਆਂ ਹੁੰਦੀਆਂ ਸੀ ਚਾਹੇ ਮੈਨੂੰ ਦੱਸਿਆ ਸੀ ਅਰਜਨਟੀਨਾ ਵਾਲੀ ਉਹਦੇ 'ਚ ਸਾਲ ਟੇਲ 'ਚ ਵੀ ਕਿਵੇਂ ਉਹ ਸੈਕਰੀਫਾਈਸ ਵਗੈਰਾ ਕਰਦੇ ਸੀ ਹੈਗੇ ਅਡਨ ਬਾਏ ਬਣਾਏ ਹੋਏ ਦੱਸੀ ਵੀ ਜਾਵਾਂ ਇਹ ਚਰਚ ਹੈ ਜਿਹੜਾ ਇੰਕਾ ਦੀ ਸੀਗੀ ਕੈਪੀਟਲ ਉਹਨਾਂ ਦਾ ਮੇਨ ਕ੍ਰਿਸਚਨਾਂ ਨੇ ਆ ਕੇ ਉਹਦੇ ਉੱਪਰ ਆਪਣਾ ਚਰਚ ਬਣਾ ਲਿਆ ਪੁਰਤਗੇਜ਼ੀਆਂ ਨੇ ਠੀਕ ਹੈ ਜੀ ਸਿਰਫ ਇਹਦੇ ਲਈ ਤਾਂ ਜੋ ਉਹਨਾਂ ਦੇ ਕਲਚਰ ਨੂੰ ਦਬਾਇਆ ਜਾ ਸਕੇ ਸੋ ਉੱਪਰ ਚੜ੍ਹਦੀ ਚੱਲਿਆ ਹੌਲੀ ਹੌਲੀ ਉੱਪਰ ਚੜ੍ਹੇ ਜੀ ਝੜਕੇ ਦੇ ਆਲੇ ਦੁਆਲੇ ਬੈਲਾਂ ਬੁੱਲਾਂ ਦੀ ਲਈ ਪਿਕਚਰ ਸੋ ਉਹ ਸਾਡੇ ਹੋਟਲ ਤੋਂ ਵੀ ਦੇਖਦੇ ਸੀ ਸਾਹਮਣੇ ਮੈਂ ਲਈ ਸੀ ਉਹਦੀ ਪੀ ਵਾਇਲ ਪੂਰੂ ਥੱਲੇ ਪਤਾ ਨਹੀਂ ਜੀ ਇਹ ਲੋਕ ਕੀ ਹੈ ਉਹ ਫਿਰ ਆਹ ਇਹਨਾਂ ਦਾ ਇੰਕਾ ਦਾ ਇੱਧਰ ਪਾਸੇ ਇਹਨਾਂ ਦਾ ਚਰਚ ਅਤੇ ਚਰਚ ਵਾਲਿਆਂ ਨੇ ਆਪਦਾ ਠੀਕ ਹੈ ਸੋ ਇਹਦੀ ਚਲੋ ਹਿਸਟਰੀ ਮੈਂ ਇੱਥੇ ਖੜ੍ਹ ਕੇ ਦੱਸ ਦੇਣਾ ਵੀ ਆਹ ਸੀਗਾ ਇੰਕਾ ਵਾਲਿਆਂ ਦਾ ਥੱਲੇ ਸੀਗਾ ਬਣਿਆ ਹੋਇਆ ਅਤੇ ਜਦੋਂ ਪੁਰਤਗੇਜ਼ੀਆਂ ਨੇ ਇਹਦੇ 'ਤੇ ਆ ਕੇ ਕੰਟਰੋਲ ਕਰਿਆ ਇਹਦੇ 'ਤੇ ਆ ਕੇ ਦੱਬਿਆ ਹੁਣ ਇਹਦੇ ਉੱਪਰ ਇਹਦੀਆਂ ਨੀਹਾਂ ਦੇ ਉੱਪਰ ਬਣਾ ਤਾ ਆਪਦਾ ਆਪਦਾ ਚਰਚ ਆਹ ਚਰਚ ਜਿਹੜਾ ਜਿੱਥੇ ਖੜ੍ਹੇ ਆ ਆਹ ਠੀਕ ਹੈ ਜੀ ਉਹ ਜਿਵੇਂ ਇੰਡੀਆ 'ਚ ਕਹਿੰਦੇ ਨੇ ਨਾ ਰੌਲਾ ਪੈਂਦਾ ਅਯੋਧਿਆ ਦੇ ਮੰਦਰ ਦੇ ਉੱਪਰ ਆ ਕੇ ਜੀ ਇਹਨਾਂ ਨੇ ਉਹ ਬਣਾ ਤਾ ਉਹ ਭਾਈ ਕੀ ਪਤਾ ਸੱਚੇ ਨਾ ਹੋਵੇ ਇੱਥੇ ਇਹਨਾਂ ਨੇ ਤਾਂ ਕੀਤਾ ਸੋ ਇਹਨਾਂ ਦੀ ਹਿਸਟਰੀ ਆ ਉਹਨੂੰ ਦੇਖ ਕੇ ਲੱਗਦਾ ਵੀ ਸ਼ਾਇਦ ਉੱਥੇ ਵੀ ਇਹੀ ਕੀਤਾ ਹੋਵੇ ਸੋ ਹੁਣ ਮੈਂ ਥੱਲੇ ਜਾਊਂਗਾ ਥੱਲੇ ਜਾ ਕੇ ਤੁਹਾਨੂੰ ਦਿਖਾਊਂਗਾ ਵੀ ਇੰਕਾ ਦੀਆਂ ਇਹਨਾਂ ਦਾ ਪੈਲਸ ਦੀਆਂ ਜਾਂ ਇਹਨਾਂ ਦੇ ਟੈਂਪਲਾਂ ਦੀਆਂ ਨੀਹਾਂ ਸੀ ਨਾ ਬਿਲਡਿੰਗਾਂ ਸੀ ਇਹਨਾਂ ਨੇ ਉਹ ਬਿਲਡਿੰਗਾਂ ਨੂੰ ਢਾ ਕੇ ਉਸ ਉਹਨਾਂ ਨੀਹਾਂ ਦੇ ਉੱਪਰ ਆਪਦਾ ਚਰਚ ਉਸਾਰਤਾ ਪੁਰਤਗੇਜ਼ੀਆਂ ਨੇ ਤਾਂ ਜੋ ਕ੍ਰਿਸਚੀਅਨ ਨੂੰ ਵਧਾਉਣ ਲਈ ਕ੍ਰਿਸਚਨ ਵਧਾਉਣ ਲਈ ਠੀਕ ਹੈ ਸੋ ਇਹਦੀ ਹਿਸਟਰੀ ਆ ਇਹ ਹਿਸਟਰੀ ਦੀ ਗੱਲ ਕਰਦਾ ਸੀ ਵੀ ਆਹ ਇਹਨਾਂ ਨੇ ਚਰਚ ਬਣਾ ਤਾ ਇੱਥੇ ਕ੍ਰਿਸਚੀਅਨ ਬਣਾਉਣ ਖਾਤਰ ਉਹ ਇੰਕਾ ਦਾ ਅਸਲੀ ਮਹਿਲ ਸੀਗੇ ਇੰਕਾ ਦੇ ਸੋ ਦੇਖੋ ਥੱਲੇ ਜਿਹੜੀ ਨੀਂਹ ਆ ਉਹ ਇੰਕਾ ਵਾਲਿਆਂ ਨੇ ਬਣਾਈ ਹੋਈ ਆ ਆਹ ਜਿਹੜੀ ਸਾਰੀ ਨੀਂਹ ਆ ਥੱਲੇ ਆਹ ਉਹ ਥੱਲੇ ਤੱਕ ਇਹ ਇੰਕਾ ਦੀ ਹੈ ਉਹ ਇੰਕਾ ਦੀ ਸੈਰੇਮਨੀਆਂ ਸਪੇਸ ਸੀ ਜਿੱਥੇ ਉਹ ਕਰਦੇ ਸੀ ਉਹ ਇਹਨਾਂ ਦੀ ਜਗ੍ਹਾ ਸੋ ਆਹ ਬੜੇ ਬੜੇ ਜਿਹੜੇ ਪੱਥਰ ਆ ਥੱਲੇ ਪਾਸੇ ਇਹ ਸਾਰੇ ਇੰਕਾ ਦੇ ਲੱਗੇ ਹੋਏ ਸੀ ਅਤੇ ਇਹਨਾਂ ਨੇ ਉੱਪਰ ਆਪਦਾ ਚਰਚ ਬਣਾ ਦਿੱਤਾ ਉਹ ਵੀ ਉਹਦੇ ਉੱਪਰ ਵੀ ਚਰਚ ਬਣਾ ਤਾਂ ਜੋ ਇਹਨਾਂ ਨੂੰ ਇੰਕਾ ਨੂੰ ਕ੍ਰਿਸਚੀਅਨ 'ਚ ਤਬਦੀਲ ਕੀਤਾ ਜਾ ਸਕੇ ਉਹਨਾਂ ਨੂੰ ਕਿਹਾ ਜਾ ਸਕੇ ਵੀ ਤੁਹਾਡਾ ਕਲਚਰ ਨਹੀਂ ਵਧੀਆ ਸਾਡਾ ਕਲਚਰ ਵਧੀਆ ਸੋ ਇੰਕਾ 'ਤੇ ਆ ਕੇ ਪੁਰਤਗੇਜ਼ੀਆਂ ਨੇ ਇਸ ਤਰ੍ਹਾਂ ਕਬਜ਼ਾ ਕੀਤਾ ਸੀ ਹੌਲੀ ਹੌਲੀ ਫਿਰ ਹਾਂ ਜਿੱਤਿਆ ਉਹਨਾਂ ਨੇ ਫਿਰ ਇਹਨਾਂ ਦੇ ਕੁਛ ਬੰਦੇ ਖੜ੍ਹੇ ਹੋਏ ਪਹਿਲਾਂ ਸ਼ਰੀਫ਼ ਬੰਦੇ ਸੀ ਜਿਹੜੇ ਇੰਕਾ ਸੀ ਇਹ ਲੜਦੇ ਨਹੀਂ ਸੀ ਇਹ ਪਰ ਇਹਨਾਂ ਕੋਲ ਪਾਵਰ ਬਹੁਤ ਸੀ ਪੜ੍ਹਾਈ ਬਹੁਤ ਸੀ ਐਜੂਕੇਸ਼ਨ ਬਹੁਤ ਜ਼ਿਆਦਾ ਸੀ ਅਤੇ ਤਾਂ ਹੀ ਇਹ ਇੰਨਾ ਬੜਾ ਰਾਜ ਕਰਦੇ ਸੀ ਇਸ ਦੁਨੀਆਂ ਦੇ ਇਸ ਇਲਾਕੇ 'ਚ ਠੀਕ ਹੈ ਜੀ ਸੋ ਉਹ ਆ ਵੀ ਦੇਖੋ ਧੱਕਾ ਕਿਵੇਂ ਕਰਿਆ ਕ੍ਰਿਸਚਨਾਂ ਨੇ ਉੱਪਰ ਬਣਾ ਕੇ ਸਾਰਾ ਕੁਛ ਆਹ ਇਹ ਇਹਨਾਂ ਦਾ ਸਿਸਟਮ ਆ ਇੰਕਾ ਦਾ ਇੰਨਾ ਸੋਫਿਸਟੀਕੇਟਡ ਸੀ ਵੀ ਦੇਖੋ ਕਿਵੇਂ ਬਣਾਇਆ ਹੋਇਆ ਠੀਕ ਹੈ ਨਾ ਸੋ ਆਹ ਸੀ ਇਹਨਾਂ ਦੇ ਅੱਡ ਅੱਡ ਭਾਗ ਵੰਡੇ ਹੋਏ ਸੀ ਡਿਫਰੈਂਟ ਸੀ ਇਹਨੂੰ ਕਹਿੰਦੇ ਨੇ ਮਸੀਕੋ ਸਿਸਟਮ ਆਫ ਕੁਸਕੋ ਇੰਕਾ ਦੀ ਕੈਪੀਟਲ ਸਿਟੀ ਸੀ ਅਤੇ ਇਹਦਾ ਇਮੀਡੀਏਟਲੀ ਜਿਹੜੀ ਸਰਾਊਂਡਿੰਗ ਸੀ ਉਹਨੇ ਇਸ ਤਰੀਕੇ ਨਾਲ ਕਰੀ ਹੋਈ ਸੀ ਪੁਆਇੰਟ ਆਫ ਜਿਹੜਾ ਉੱਪਰ ਵੀ ਪਾਇਆ ਹੋਇਆ ਅਤੇ ਆਹ ਬਣਾਇਆ ਹੋਇਆ ਇਹਨਾਂ ਨੇ ਜਿਹੜੇ ਪੱਥਰ ਵੀ ਬਣਾਉਂਦੇ ਸੀ ਕਿਸ ਤਰੀਕੇ ਨਾਲ ਬਣਾਉਂਦੇ ਸੀ ਅਤੇ ਹੋਰ ਇੱਕ ਵੱਡੀ ਗੱਲ ਆ ਇੰਕਾ ਦੀ ਜਿਹੜੀ ਇੰਕਾ ਦੀ ਅਸਟਰੋਨੋਮੀ ਦੇ ਵਿੱਚ ਮਿਲਕੀ ਵੇ ਦਾ ਬਹੁਤ ਜ਼ਿਆਦਾ ਪ੍ਰਭਾਵ ਹੈ ਉਹ ਸਾਰਾ ਮਿਲਕੀ ਵੇ ਦਿਖਾਇਆ ਹੋਇਆ ਉੱਧਰਲੇ ਪਾਸੇ ਉੱਪਰ ਪਾਸੇ ਅਤੇ ਆਹ ਇਹਦੀ ਬਾਰੇ ਡਿਸਕ੍ਰਿਪਸ਼ਨ ਦਿੱਤੀ ਹੋਈ ਹੈ
ਹੁਣ ਚਲਦੇ ਚਲਦੇ ਅਸੀਂ ਥੱਲੇ ਆ ਗਏ ਜੀ, ਜਿਹੜੇ ਥੱਲੇ ਆ ਸੈਂਟਰ 'ਚ ਸੀ। ਸੋ ਆਹ ਹੈਗਾ ਜੀ ਉਹ ਚਰਚ, ਅਤੇ ਨਾਲ ਜਿਹੜਾ ਦੂਜਾ ਦਿਖਾਇਆ ਸੀ ਅਮਰੀਕਾ ਨਾ ਆਊਟਸਾਈਡ ਤੋਂ, ਠੀਕ ਹੈ ਜੀ। ਆਹ ਚਰਚ ਸਾਰਾ ਆਹ ਉਹਦਾ ਆਲਾ ਦੁਆਲਾ, ਉੱਧਰ ਵੀ ਦੇਖਦੇ ਹਾਂ ਕੀ ਹੈ। ਸੋ ਕੁਸਕੋ ਦੀਆਂ ਪੁਰਾਣੀਆਂ ਪੁਰਾਣੀਆਂ ਗਲੀਆਂ 'ਚੋਂ ਲੰਘਦੇ, ਉਹ ਅੱਗੇ ਹੈਗਾ ਚਰਚ ਟਾਈਪ ਲੱਗਦਾ ਕੁਛ, ਉੱਥੇ ਜਾਂਦੇ ਦੇਖਦੇ ਕੀ ਹੈ, ਠੀਕ ਹੈ। ਸੋ ਇੰਕਾ ਵਾਲੇ ਦੀਆਂ ਬਣਾਈਆਂ ਹੋਈਆਂ ਸੜਕਾਂ ਗਲੀਆਂ ਦੇਖੋ, ਪੱਥਰਾਂ ਦੀਆਂ ਗਲੀਆਂ, ਇੱਥੇ ਸੜਕਾਂ ਵੀ ਪੱਥਰਾਂ ਦੀਆਂ ਬਣੀਆਂ ਹੋਈਆਂ ਐਕਚੁਲੀ। ਆਹ ਪੁਰਾਣੇ ਪੱਥਰ ਦੇਖੋ ਕਿੱਡੇ ਕਿੱਡੇ ਲਾਏ ਹੋਏ ਨੇ, ਉਹ ਤੱਕ ਪੱਥਰਾਂ ਦੀਆਂ ਬਿਲਡਿੰਗਾਂ। ਲਓ ਜੀ ਮੈਂ ਕੁਸਕੋ ਦੇ ਮੇਨ ਸਕੇਅਰ 'ਚ ਖੜ੍ਹਾਂ। ਆਹ ਚੌਂਕ ਆ ਪੂਰਾ ਸਕੇਅਰ ਆ ਜਿਹੜਾ ਹਮੇਸ਼ਾ ਹਰ ਸ਼ਹਿਰ ਸਾਊਥ ਅਮਰੀਕਾ ਦੇ ਸ਼ਹਿਰ ਦਾ ਹੁੰਦਾ, ਅਤੇ ਆਹ ਇਹਦੀਆਂ ਚਰਚ ਆ ਇੱਕ ਸਾਈਡ 'ਤੇ, ਕੈਥੇਡ੍ਰਲ ਇੱਕ ਸਾਈਡ 'ਤੇ, ਹੋਰ ਚਰਚ ਦੀ ਬਿਲਡਿੰਗ ਆ, ਬਾਕੀ ਪੁਰਾਣੀਆਂ ਬਿਲਡਿੰਗਾਂ ਨੇ, ਉਹ ਪਰੇ ਵੀ ਹੈਗਾ ਕੋਈ ਚਰਚ ਵਰਗੀ ਲੱਗਦੀ ਉਹ ਪੁਰਾਣੀ ਬਿਲਡਿੰਗ। ਸੋ ਆਹ ਹੈਗਾ ਇੱਕ ਪਾਸੇ ਆਹ ਵੀ ਚਰਚ ਆ, ਕਾਫੀ ਵੱਡੀ ਬਿਲਡਿੰਗ ਆ ਚਰਚ ਦੀ, ਆਹ ਵੀ ਚਰਚ ਜਿਹੀ ਲੱਗਦਾ ਜਾਂ ਕੁਛ ਹੋਰ ਆ, ਜਾਂ ਕਿਉਂਕਿ ਇਹ ਇੰਕਾ ਅੰਪਾਇਰ ਸੀ ਇਹਨਾਂ ਦਾ, ਇਹਨਾਂ ਦੀ ਸਭਿਅਤਾ ਸੀ ਇੱਥੇ, ਇਹਨਾਂ ਦਾ ਇਹਦੀ ਕੈਪੀਟਲ ਸੀ ਜਿਹੜੀ ਇੰਕਾ ਸੀ। ਇਹ ਸਾਰੀਆਂ ਉਹਦੀਆਂ ਪੁਰਾਣੀਆਂ ਉਸ ਜ਼ਮਾਨੇ ਦੀਆਂ ਬਿਲਡਿੰਗਾਂ ਬਣੀਆਂ ਹੋਈਆਂ ਸਾਰੀਆਂ। ਉਹ ਕਾਲਜ ਆ ਕੋਈ ਦਿਖਿਆ ਸਨ ਫਰਾਂਸਿਸਕੋ, ਪਤਾ ਨਹੀਂ ਕੀ ਹੈ। ਅਤੇ ਆਹ ਇਹਨਾਂ ਦਾ ਮੇਨ ਸਕੇਅਰ ਆ, ਠੀਕ ਹੈ। ਫਿਰ ਦੱਸਾਂ ਵੀ ਆਹ ਪੁਰਾਣਾ ਦੇਖੋ ਕਿੱਡੀ ਪੁਰਾਣੀ ਬਿਲਡਿੰਗ ਆ, ਇਹਦੇ ਨਾਲ ਦੀਆਂ ਜਿਹੜੀਆਂ ਬਿਲਡਿੰਗਾਂ ਨੇ ਉਹ ਵੀ ਪਤਾ ਨਹੀਂ ਕਿੰਨੇ ਸੌ ਸਾਲ ਪੁਰਾਣੀਆਂ ਹੋਈਆਂ। ਸੋ ਇੱਥੇ ਆ ਇਹਨਾਂ ਦੀ ਮਿਊਂਸਪੈਲਿਟੀ ਦਾ, ਉਹ ਹੁਣ ਨਵੇਂ ਸਾਲ ਕਰਕੇ ਕੁਛ, ਮੇਰਾ ਖਿਆਲ ਕ੍ਰਿਸਮਸ ਕਰਕੇ ਜਾਂ ਨਵੇਂ ਸਾਲ ਕਰਕੇ ਇਹਨਾਂ ਦੀਆਂ ਕੁਛ ਮੂਰਤੀਆਂ ਵਗੈਰਾ ਬਣਾਈਆਂ ਹੋਈਆਂ। ਪਰ ਇਹ ਕੋਈ ਖੜ੍ਹਾ ਇਹਨਾਂ ਦਾ ਮੂਰਤੀ ਵਾਲਾ, ਉਹ ਪਤਾ ਨਹੀਂ ਕੌਣ ਆ, ਜਾ ਕੇ ਦੇਖਦੇ ਹਾਂ, ਠੀਕ ਹੈ। ਸੋ ਸਾਰਾ ਇਹ ਆਲੇ ਦੁਆਲੇ ਜੋ ਵੀ ਹੈ ਇਹ ਇਹਨਾਂ ਦਾ ਕੁਸਕੋ ਦਾ, ਕੁਸਕੋ ਜਿਹੜੇ ਇਹਨਾਂ ਦੀ ਕੈਪੀਟਲ ਇਹਨਾਂ ਦੀ ਸੀ, ਇੰਕਾ ਦੀ ਕੈਪੀਟਲ, ਅੱਜ ਵੀ ਕੈਪੀਟਲ ਆ, ਪਰ ਅੱਜ ਕੁਸਕੋ ਇਸ ਸਟੇਟ ਦੀ ਆ ਕੈਪੀਕਲ, ਅਤੇ ਕਿਸੇ ਜ਼ਮਾਨੇ 'ਚ ਇੰਕਾ ਦੀ। ਉਹ ਵਿੱਚ ਉਹ ਰੈਸਟੋਰੈਂਟ ਹੈ, ਉਸ ਪਿੱਛੇ ਸੀਗਾ ਉਹ KFC ਹੈ, ਕੋਈ ਹੋਰ ਆ ਵਿੱਚ ਆਪਣਾ ਕੌਫੀ ਵਾਲੇ ਹੈਗੇ, ਸਟਾਰਬਕਸ ਵਗੈਰਾ, ਹੋਰ ਸਾਰੇ ਕਿਸਮ ਦਾ ਆਲੇ ਦੁਆਲੇ ਸਟੋਰ ਵਗੈਰਾ, ਰੈਸਟੋਰੈਂਟ ਵਗੈਰਾ, ਹੋਟਲ ਵਗੈਰਾ ਹੈਗੇ। ਸੋ ਆ ਸਾਡਾ ਸੋ ਸੋ ਫਿਰ ਦੱਸਾਂ ਜੀ ਕੁਸਕੋ, ਕੁਸਕੋ ਇੰਕਾ ਦੀ ਕਿਸੇ ਜ਼ਮਾਨੇ ਦੀ ਕੈਪੀਟਲ, ਅਤੇ ਪੁਰਾਣੀ ਇਹਨਾਂ ਦੀ ਸਭਿਅਤਾ, ਇਹਨਾਂ ਦਾ ਕੋਈ ਰਾਜਾ ਆਉਣਾ ਚਾਹੀਦਾ ਜਿਹੜਾ ਖੜ੍ਹਾ, ਠੀਕ ਆ। ਸਾਰੇ ਜਾਣੇ ਉੱਪਰ ਉਹ ਕਿਸਕੋ ਦਾ ਸ਼ਹਿਰ ਆ, ਪੰਜਵਾਂ ਵੱਡਾ ਸ਼ਹਿਰ ਆ ਪੀਰੂ ਦਾ। ਚਰਚ ਪੁਸਕੋ ਦੇ ਪੁਲਿਸ ਵਾਲੇ, ਪੁਲਿਸ ਵਾਲੀ ਜਾਂ ਪੁਲਿਸ ਵਾਲਾ, ਹਾਂ ਇੱਥੇ ਟੂਰਿਸਟ ਫਿਰਦੇ ਬਹੁਤ ਸਾਡੇ ਵਰਗੇ, ਤੁਰੇ ਫਿਰਦੇ ਉੱਧਰ ਪੁਲਿਸ ਵਾਲੇ ਖੜ੍ਹੇ ਨੇ, ਕੋਈ ਸੀ ਕਹਿੰਦੇ ਇਹਨਾਂ ਦਾ ਸੀਗਾ ਵੀ ਸ਼ਾਇਦ ਕੋਈ ਮਜ਼ਾਰਾ ਮਜ਼ੂਰਾ ਨਾ ਕਰਨ, ਤਾਂ ਕਰਕੇ ਕਈ ਸ਼ਹਿਰਾਂ 'ਚ ਦੇਖੇ ਮੈਂ ਇਹਨਾਂ ਦੇ। ਹਾਂ ਇੱਥੇ ਸੁਬਾਹ ਪਲਾਜ਼ਾ ਦੇ ਮਾਰ